Let me talk to someone who meri gal te complete kar len do. Number 1 to meri state nahi hai, meri state Punjab hai, Haryana meri state nahi hai. Number 2, मैं किसी भी आज तक किसी नोट कितना 2018 तो 6% था. मैं किसी होल स्टेट के बारे में बोल रही हूं, हरियाणा दिल्ली राजस्थान तो बेशुमार मेरे को कंप्लेंट ने कुड़ियां दिया जड़ियां सड़िया पंजाब तो भी जाके बैठियां. मैं कभी किसी स्टेट के इंटरफेरेंस की थी. नंबर 3, क्या हाई कोर्ट या सुप्रीम कोर्ट के ऊपर कोई है? कानून तो ऊपर कोई नहीं है. ए कानून देखे, सरकार देखे, कमीशन का रोल नहीं है. नंबर 4, कमीशन का रोल जो है उसी कानून की गल करो, कुड़िया की गल करो, कुड़िया के हकों की गल करो, कॉन्स्टिट्यूशनल राइट की गल करो. मैं जवाब देने लिए तैयार हाँ. एक तेरा सिरसा प्रमुख गोविंद राम ने लैके फिर लैके मीडिया हर वक्त एक औरत नु टारगेट करन ते तुसी रहंदे हो. पर वो औरत राजस्थान तो बेशुमार मेरे को कंप्लेंटा ने कुड़ियां दिया जड़ियां साड़ियां पंजाब तो भी जाके बैठियां. मैं कभी किसी स्टेट दे इंटरफेरेंस की थी. नंबर 3, क्या हाई कोर्ट या सुप्रीम कोर्ट के ऊपर कोई है? कानून तो ऊपर कोई नहीं है. ए कानून देखे, सरकार देखे, कमीशन का रोल नहीं है. नंबर 4, कमीशन का रोल जो है उसी कानून की गल करो, कुड़ियां की गल करो, कुड़ियां के हकों की गल करो, कॉन्स्टिट्यूशनल राइट की गल करो. मैं जवाब देने लिए तैयार हाँ. ਇਹ ਕਾਨੂੰਨ ਕੋਰਟ ਦਾ ਮਾਮਲਾ ਹੈ, ਇਹ ਕੋਰਟ ਡਿਸਾਈਡ ਕਰੇਗਾ. ਮੇਰਾ ਇਹਦੇ 'ਚ ਕੋਈ ਜਵਾਬ ਦੇਣਾ ਨਹੀਂ ਬਣਦਾ. ਨੋ ਕਮੈਂਟਸ. ਮੈਂ ਡੇਰੇ ਦੇ ਨਾਲ ਪੰਜਾਬ ਵੀ ਜੁੜਦਾ ਹੈ ਨਾ. ਪੰਜਾਬ ਜੁੜਦਾ ਤੇ ਕਿਆ ਇਹ ਸਵਾਲ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਕੀਤਾ? ਇਸ ਸਵਾਲ ਦਾ ਜਵਾਬ ਓਨਰੇਬਲ ਚੀਫ ਮਿਨਿਸਟਰ ਸਾਹਿਬ ਕੋਲ ਪੁੱਛੋ. ਮੇਰੇ ਕੋਲ ਐਬਸੋਲਿਊਟ ਪਾਵਰ ਨਹੀਂ ਹੈਗੀ. ਜਿਸ ਦਿਨ ਮਨੀਸ਼ਾ ਗੁਲਾਟੀ ਖੁਦ ਚਾਹੇਗੀ ਐਬਸੋਲਿਊਟ ਪਾਵਰ ਉਹਦੇ ਹੱਥ 'ਚ ਆਏਗੀ, ਉਸ ਦਿਨ ਇਹਨਾਂ ਗੱਲਾਂ ਦਾ ਜਵਾਬ ਮੰਗਿਓ. ਮੈਂ ਧਰਮ ਦੇ ਧਰਮ ਤੇ ਜਦੋਂ ਵੀ ਬੋਲਾਂਗੀ ਉਹਨੂੰ ਕਰਮ ਤੇ ਨਾਲ ਰਿਲੇਟ ਕਰਕੇ ਬੋਲਾਂਗੀ. ਪਬਲਿਕ ਨੂੰ ਮੈਂ ਮੋਰਾ ਨਹੀਂ ਬਣਨ ਦਾਂਗੀ. ਜਿਸ ਦਿਨ ਵੀ ਮੇਰੇ ਕੋਲ ਧਰਮ ਦੇ ਉੱਤੇ ਬੋਲਣ ਵਾਸਤੇ ਤੁਹਾਡੇ ਕੋਲ ਕੁਐਸਚਨ ਹੋਣਗੇ ਔਰ ਮੇਰੇ ਕੋਲ ਜਵਾਬ ਹੋਣਗੇ, ਉਹ ਉਸ ਦਿਨ ਬੋਲਾਂਗੀ ਜਿਸ ਦਿਨ ਮਨੀਸ਼ਾ ਗੁਲਾਟੀ ਕੋਲ ਐਬਸੋਲਿਊਟ ਪਾਵਰ ਹੋਏਗੀ ਔਰ ਜਿਸ ਦਿਨ ਉਹ ਖੁਦ ਚਾਹੇਗੀ ਐਬਸੋਲਿਊਟ ਪਾਵਰ ਨੂੰ ਲੈਣ ਦੀ. ਇਸ ਕਰਕੇ ਨੋ ਕਮੈਂਟ. ਜੋ ਕੋਰਟ ਨੇ ਡਿਸੀਜਨ ਦਿੱਤਾ ਹੈ ਮੈਂ ਉਹਦੇ ਤੇ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ. ਮੈਮ, ਜਗਰਾਉਂ ਦਾ ਇੱਕ ਮਾਮਲਾ ਹੈਗਾ. ਤੁਸੀਂ 1.5 ਸਾਲ ਪਹਿਲਾਂ ਉਹਦੇ ਘਰੇ ਗਏ ਸੀ, ਕੁਲਵੰਤਪੁਰ ਲੜਕੀ ਸੀ, ਸਿੱਟ ਬੈਠ ਚੁੱਕੀ ਉਹਦੇ ਤੇ, ਉਹ ਬੱਚੀ ਦੇ ਵੀ ਦੇਹਾਂਤ ਹੋ ਚੁੱਕਾ, ਸਿੱਟ ਬੈਠ ਚੁੱਕੀ. ਵੱਧ ਤੋਂ ਵੱਧ ਜੋ ਮੈਂ ਕਰ ਸਕਦੀ ਸੀ ਕੀਤਾ. ਮੇਰੀ ਵਿਜ਼ਿਟ ਤੋਂ ਬਾਅਦ ਹੀ FIR ਦਰਜ ਕਰਾਈ, ਮੌਕੇ ਤੇ ਬੈਠ ਕੇ FIR ਦਰਜ ਕਰਾਈ. ਪੁਰਾਣੀਆਂ ਗੱਲਾਂ ਨੂੰ ਨਾ ਕਰਦਿਆ ਕਰੋ. 15 ਦਿਨ ਹੋ ਗਏ ਧਰਨਾ ਲੱਗਿਆ ਹੋਇਆ ਜਗਰਾਉਂ ਦੇ ਵਿੱਚ. ਲੱਗਾ ਹੋਏਗਾ ਪਰ ਮੈਂ ਆਪਣਾ ਰੋਲ ਬਖੂਬੀ ਨਿਭਾਤਾ. ਇੱਕ ਵਾਰੀ ਮੀਡੀਆ ਨੂੰ ਇਹ ਸਮਝਣਾ ਪਏਗਾ ਕਿ ਕਮਿਸ਼ਨ ਦਾ ਰੋਲ ਕਿੰਨਾ ਹੈ. ਸਾਡੀ ਇਨਵੈਸਟੀਗੇਸ਼ਨ ਏਜੰਸੀ ਪੁਲਿਸ ਹੈ, ਉਸ ਬੱਚੀ ਦੇ ਘਰ ਗਈ ਸਾਂ, ਬੈਠ ਕੇ FIR ਦਰਜ ਕਰਾ. ਉਦੋਂ ਚਰਨਜੀਤ ਸਿੰਘ ਜੀ ਉੱਥੇ SSP ਸੀ, FIR ਦਰਜ ਕਰਾ ਕੇ ਆਈ. ਉਸ ਤੋਂ ਬਾਅਦ DGP ਸਾਹਿਬ ਨੂੰ ਮਿਲੀ, ਸਿੱਟ ਬੈਠੀ ਉਹਦੇ ਤੇ. ਸਿੱਟ ਬੈਠਣ ਤੋਂ ਬਾਅਦ ਕਮਿਸ਼ਨ ਦਾ ਰੋਲ ਖਤਮ ਹੋ ਜਾਂਦਾ. ਕਿਸੇ ਵੀ ਮੈਟਰ ਤੇ ਜਦੋਂ ਸਿੱਟ ਬੈਠਦੀ ਹੈ ਕਮਿਸ਼ਨ ਔਰ ਪੁਲਿਸ ਡਿਪਾਰਟਮੈਂਟ ਉਹਦੇ ਤੇ ਗੱਲ ਨਹੀਂ ਕਰ ਸਕਦਾ, ਲੋਕਲ ਐਡਮਿਨਿਸਟ੍ਰੇਸ਼ਨ ਗੱਲ ਨਹੀਂ ਕਰ ਸਕਦਾ. ਜਦੋਂ DG ਸਾਹਿਬ ਸਿੱਟ ਬਿਠਾ ਦਿੰਦੇ ਨੇ ਕਿਸੇ ਵੀ ਮੈਟਰ ਤੇ ਤੇ ਸਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ. ਪਹਿਲਾਂ ਵੀ ਸਿੱਟ ਬੈਠੀ ਸੀ. ਦੇਖੋ ਤੁਹਾਨੂੰ ਜੋ ਵੀ ਇਹ ਮੈਟਰ ਸਿੱਟ ਬੈਠ ਚੁੱਕੀ ਹੈ ਹੁਣ ਤੁਹਾਡਾ ਕੁਐਸਚਨ ਕਰਨਾ ਮੈਂ ਨਾਲੇ ਹੁਣ ਸਭ ਜੁਡੀਸ਼ੀਅਲ ਹੋ ਗਿਆ. ਮੈਟਰ ਕਿਉਂ ਤੁਸੀਂ ਮੈਨੂੰ ਪੁੱਛ ਰਹੇ ਹੋ? ਕਿਆ ਕਿ ਹੋਰ ਕੋਈ ਮੈਟਰ ਨਹੀਂ ਹੈਗਾ ਸਾਡੀ ਪੰਜਾਬ ਦੀ ਕੁੜੀਆਂ ਦਾ ਜਾਂ ਮੇਲ ਦੇ ਬਾਰੇ ਚ? ਕਦੀ ਤੁਸੀਂ ਇੱਕ ਖੁਦ ਮੇਲ ਪੱਤਰਕਾਰ ਹੋ, ਕਦੀ ਕਿਸੇ ਮੇਲ ਦੇ ਬਾਰੇ ਚ ਪੁੱਛਿਆ? ਧਿਆਨ ਚ ਹੋਣਾ ਮਾਮਲਾ, ਧਿਆਨ ਚ ਤੁਹਾਡੇ. ਮੈਂ ਹੁਣ ਲੇਟੈਸਟ ਮਾਮਲਾ ਧਿਆਨ ਚ ਇੱਕ ਲੇਟੈਸਟ ਮਾਮਲਾ ਦੇ ਰਹੀ ਹਾਂ. ਹਰ 10 ਚੋਂ 7 ਮੁੰਡੇ ਸਫ਼ਰ ਕਰ ਰਹੇ ਨੇ ਝੂਠੇ ਕੇਸਾਂ ਚ. ਝੂਠੇ ਕਿਉਂ ਨਾ ਲਾ? ਕੁਐਸਚਨ ਤੁਸੀਂ ਪੁੱਟ ਕਰ ਰਹੇ ਹੋ, ਕੁਐਸਚਨ ਤੁਸੀਂ ਪੁੱਟ ਕਰ ਰਹੇ ਹੋ. ਤੁਸੀਂ ਕਦੀ ਇੱਕ ਮਿੰਟ ਜੇ ਤੁਸੀਂ ਮੈਨੂੰ ਬੋਲਣ ਦੇਣਾ ਤਾਂ ਮੈਂ ਜਵਾਬ ਦੇਵਾਂ. ਜੇ ਦੇਖੋ ਤੁਸੀਂ ਲੋਗੋ ਸਾਡੀ ਸਟਰੈਂਥ, ਸਭ ਦੇ ਘਰ ਧੀਆਂ ਭੈਣਾਂ ਹੈਗੀਆਂ ਨੇ, ਤੁਸੀਂ ਲੋਗੋ ਸਾਡੀ ਸਟਰੈਂਥ. ਔਰ ਤੁਸੀਂ ਅੱਜ ਤੱਕ ਉਹ ਮਾਮਲੇ ਸਾਡੇ ਅੱਗੇ ਲੈ ਕੇ ਆਉਂਦੇ ਹੋ ਜਿੰਦੇ ਤੇ ਸਾਡੇ ਸਾਰੇ ਮਾਮਲਿਆਂ ਦੀ ਨਜ਼ਰ ਨਹੀਂ ਪੈਂਦੀ.
पुलिस एडमिनिस्ट्रेशन दी भी कई बारी नजर नहीं पैंदी। मीडिया अपना रोल आज पुराने वाला मीडिया नहीं रहा, मीडिया अपना रोल बखूबी निभा रहा है। मैं टाइम टू टाइम मीडिया नु बहुत अप्रिशिएट कीता। तुसी यो लोगो जड़ी साडी स्ट्रेंथ बने होयो। जे तानू लग रहा है मैं हाइपर हो रही हां, अपने शब्द वापस लो। मनीषा गुलाटी दी स्ट्रेंथ है मीडिया। ना लग नहीं रहा, नो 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 नो, सवेर दी ट्रैवलिंग करदी पई हां, सवेर दी ट्रैवलिंग करदी पई हां, आज इतने सारे केस हैंडल करने ने। तानू कदी लग्या मेरे ते लोकी हसी नु टारगेट करदे ने? अज लग्या, अज तुसी हाइपर होयो तां। अरे ना ना, आज ना इथे आवाज गूंज रही, इसलिए मैंने आप सबनु इनवाइट किया सीगा। तुसी ऊपर आओ, तुसी ऊपर आन ले तैयार। मेरी गल सुनो, मेरी गल सुनो, हर वक्त मीडिया, तुसी जदों लोग मेरे इंटरव्यू लेंदे हो, जड़े समाज विच 8% लोग हैगे ने, 10-8% जड़े अपने घर दी लेडीज दी रिस्पेक्ट करदे, औरत दी रिस्पेक्ट करदे, उंदी डिग्निटी दी रिस्पेक्ट करदे। रिस्पेक्ट 2% लोग जड़े जिन्हां दे सुर बिगड़े होए ने, ਉਹ ਮਨੀਸ਼ਾ ਗੁਲਾਟੀ ਨੂੰ ਵੀ ਟਾਰਗੇਟ ਕਰਦੇ ਕਿ ਮਨੀਸ਼ਾ ਗੁਲਾਟੀ ਸਮਾਈਲ ਕਰਦੀ ਹੈ। ਮੈਂ ਇੱਕ ਹਿਊਮਨ ਬੀਇੰਗ ਹਾਂ, ਰੱਬ ਨੇ ਜੇ ਮੇਰੇ ਫੇਸ ਦੇ ਐਕਸਪ੍ਰੈਸ਼ਨ ਇਸ ਤਰ੍ਹਾਂ ਬਣਾਏ ਨੇ, ਤੇ ਇਹ ਅਸੀਂ ਉਹ ਸਾਡੀ ਮੀਡੀਆ ਉਹਨਾਂ 2% ਲੋਕਾਂ 'ਚੋਂ ਨਹੀਂ ਹੈ। ਤੁਸੀਂ ਆਪਣਾ ਰੋਲ ਬਖੂਬੀ ਨਿਭਾ ਰਹੇ ਹੋ, ਤੁਸੀਂ ਅੱਛੇ ਲੋਕ ਹੋ, ਸਮਝਦੇ ਹੋ। ਪਰ ਮੇਰਾ ਕੰਸਰਨ ਅੱਜ ਇਹ ਵੀ ਹੈ ਕਿ ਫੀਮੇਲ ਦੇ ਨਾਲ ਨਾਲ, ਕਿਉਂਕਿ ਮੈਂ ਕਮਿਸ਼ਨ 'ਚ ਬੈਠ ਕੇ ਦੇਖ ਰਹੀ ਹਾਂ, ਮੇਲ ਵੀ ਬਹੁਤ ਸਫ਼ਰ ਕਰ ਰਿਹਾ, ਮੇਲ ਵੀ ਬਹੁਤ ਸਫ਼ਰ ਕਰ ਰਿਹਾ। ਮੈਮ, ਕ੍ਰਾਈਮ ਅਗੇਂਸਟ ਵੂਮਨ ਜਿਹੜੇ ਕੇਸਿਸ ਹੈ ਉਹ ਵੱਧ ਰਹੇ ਨੇ। NCRB ਦੀ ਰਿਪੋਰਟ ਦੇਖੀਏ 2020 ਦੇ ਕੰਪੈਰੀਜ਼ਨ ਕਰੀਏ 2021 ਨਾਲ, ਸਿਰਫ ਲੁਧਿਆਣੇ ਦੇ 24% ਕੇਸਿਸ ਵਧੇ ਨੇ। ਉਹਦਾ ਕੀ ਕਾਰਨ ਹੈ ਕਿ ਪੁਲਿਸ ਕੇਸਿਸ ਨੂੰ ਡੀਲ ਨਹੀਂ ਕਰ ਪਾ ਰਹੀ? ਨਹੀਂ, ਤੁਸੀਂ ਇਹ ਜਿਹੜੇ ਕਹਿ ਰਹੇ ਹੋ ਕ੍ਰਾਈਮ ਅਗੇਂਸਟ ਵੂਮਨ, ਇਹਦੇ 'ਚ ਪੁਲਿਸ ਕਿਸ ਤਰ੍ਹਾਂ ਵਧਾ ਰਹੀ ਹੈ ਕੇਸ? ਤੁਸੀਂ ਪਹਿਲੇ ਮੈਨੂੰ ਇਸ ਗੱਲ ਦਾ ਜਵਾਬ ਦਿਓ, ਪੁਲਿਸ ਦਾ ਕੀ ਰੋਲ ਹੈ? ਪੁਲਿਸ ਕਿਆ ਇੱਕ, ਨਹੀਂ ਨਹੀਂ ਬੇਟਾ ਜੀ, ਇੱਕ ਨਹੀਂ, ਕਾਰਵਾਈ ਪੁਲਿਸ ਕੋਲ ਕੰਪਲੇਂਟ ਆਏਗੀ ਤਾਂ ਕਾਰਵਾਈ ਕਰੇਗੀ ਨਾ। ਪੁਲਿਸ ਉੱਥੇ ਦੋਸ਼ੀ ਹੈ ਜਿੱਥੇ ਪੁਲਿਸ ਆਪਣਾ ਰੋਲ ਬਖੂਬੀ ਨਹੀਂ ਨਿਭਾ ਰਹੀ, ਕਿਉਂਕਿ ਮੇਰਾ ਕਮਿਸ਼ਨ ਦੇ ਨਾਲ ਰੋਜ਼ ਦੀ ਇਹਨਾਂ ਦੀ ਡੀਲਿੰਗ ਹੈ। ਹੁਣ ਹਰ ਕਿਸੇ 'ਚ ਪਰਫੈਕਸ਼ਨ, ਸੀਨੀਅਰ ਨੂੰ ਲੈ ਕੇ ਜੂਨੀਅਰ ਤੱਕ ਤੁਸੀਂ ਜੇ ਆਖੋਗੇ ਤਾਂ ਕਿਸੇ ਅਸੀਂ ਇੱਕ ਨੂੰ ਟਾਰਗੇਟ ਨਹੀਂ ਕਰ ਸਕਦੇ। ਦੇਖੋ ਇਹ ਸਮਾਜ ਦਾ ਅੱਜ ਜਿਹੜਾ ਇਹ, ਹੁਣ ਬੱਚੇ ਸਾਡੇ ਚੀਜ਼ਾਂ ਰਿਵਰਸ ਹੋ ਰਹੀਆਂ ਨੇ ਨਾ, ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਟਾਰਗੇਟ ਹੋ ਰਹੇ ਨੇ। ਘਰਾਂ 'ਚ ਜਿਹੜੇ ਪੇਰੈਂਟਸ ਬੋਦਰ ਨਹੀਂ ਕਰ ਰਹੇ, ਪਾਰਸ਼ਲ ਹੋ ਰਹੇ ਨੇ, ਉਲਟ ਚੀਜ਼ਾਂ ਰਿਵਰਸ ਹੋ ਰਹੀਆਂ ਨੇ। ਬਹੁਤ ਸਾਰੇ ਰੀਜ਼ਨ ਨੇ ਇਹਦੇ 'ਤੇ। ਇਹਦੇ 'ਤੇ ਕਿਸੇ ਇੱਕ ਨੂੰ ਅਸੀਂ ਦੋਸ਼ੀ ਠਹਿਰਾਈਏ ਕਿ ਐਡਮਿਨਿਸਟ੍ਰੇਸ਼ਨ ਦੋਸ਼ੀ ਹੈ, ਸਾਡੇ ਅਫਸਰ ਦੋਸ਼ੀ ਨੇ, ਜਾਂ ਕੋਈ ਵੀ ਸਰਕਾਰ ਹੋਏ, ਕੋਈ ਵੀ ਪੁਲਿਸ ਐਡਮਿਨਿਸਟ੍ਰੇਸ਼ਨ ਹੋਏ, ਕੋਈ ਵੀ ਅਫਸਰ ਹੋਏ, ਆਪਣੇ ਸ਼ਹਿਰ ਦਾ, ਆਪਣੀ ਸਟੇਟ ਦਾ ਕੋਈ ਵੀ ਨਹੀਂ ਚਾਹੁੰਦਾ ਬੁਰਾ ਹਾਲ ਹੋਏ। ਠੀਕ ਹੈ, ਜੇ ਕ੍ਰਾਈਮ ਵੱਧ ਰਿਹਾ ਤਾਂ ਸਾਡੇ ਅਫਸਰ ਵੀ ਮੁਸਤੈਦੀ ਨਾਲ ਕੰਮ ਕਰ ਰਹੇ ਨੇ, ਉਹਨਾਂ ਦੀ ਨਜ਼ਰ 'ਚ ਜੋ ਵੀ ਆ ਜਾਏ ਛੱਡਦੇ ਨਹੀਂ, ਨਾ ਅਸੀਂ ਛੱਡਦੇ ਹਾਂ ਨਾ ਸਾਡੇ ਅਫਸਰ ਛੱਡਦੇ ਨੇ। ਬਾਕੀ ਹੁਣ ਇਹ ਦੇਖੋ, ਪਰਫੈਕਸ਼ਨ ਕਿਤੇ ਵੀ ਨਹੀਂ ਹੁੰਦੀ। ਹੁਣ ਇਹ ਸੀਨੀਅਰ ਆਫੀਸਰ ਨੇ, ਹੁਣ ਇਹ ਆਪਣੀ ਡਿਊਟੀ ਨੂੰ ਪੂਰੀ ਤਰ੍ਹਾਂ ਨਿਭਾ ਰਹੇ ਨੇ, ਪਰ ਕਈ ਵਾਰੀ ਥੱਲੜੇ ਲੈਵਲ 'ਤੇ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਉਦੋਂ ਇਹਨਾਂ ਦੀ ਧਿਆਨ ਵਿੱਚ ਨੋਟਿਸ ਆ ਜਾਏ, ਉਦੋਂ ਵੀ ਇਹ ਕੜਾ ਐਕਸ਼ਨ ਲੈਂਦੇ ਨੇ, ਪਰ ਸਮ ਟਾਈਮ ਹੱਥੋਂ ਨਿਕਲ ਵੀ ਜਾਂਦੀਆਂ ਨੇ ਚੀਜ਼ਾਂ। ਅਤੇ ਅਸੀਂ ਇਹ ਨਹੀਂ ਕਹਿ ਸਕਦੇ, ਅਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ, ਮੈਂ ਆਪਣੀ ਗਰੰਟੀ ਦੇ ਸਕਦੀ ਹਾਂ, ਮੇਰੇ ਨਾਲ ਜਿਹੜੇ ਅਫਸਰ ਟੱਚ 'ਚ ਨੇ, ਮੈਂ ਉਹਨਾਂ ਦੀ ਗਰੰਟੀ ਦੇ ਸਕਦੀ ਹਾਂ ਕਿ ਬਖੂਬੀ ਰੋਲ ਨਿਭਾ ਰਹੇ ਨੇ। ਜਿਨ੍ਹਾਂ ਦੇ ਏਰੀਏ ਚ ਅੰਡਰ ਆਂਦਾ ਕਿ ਉੱਥੇ ਬੱਚੇ ਸ਼ਰਾਬ ਨਸ਼ਾ ਲੈ ਰਹੇ ਨੇ, ਇਹ ਮੈਟਰ ਉਹਨਾਂ ਦੀ ਨੋਟਿਸ ਵਿੱਚ ਲੈ ਕੇ ਆਉਣਾ, ਸਭ ਨੌਲੇਜ ਵਿੱਚ ਹੈਗਾ। ਤੇ ਇੱਕ ਪਹਿਲਾ ਸਵਾਲ ਉਹਨਾਂ ਨੂੰ ਹੋਣਾ ਚਾਹੀਦਾ, ਉਸ ਤੋਂ ਬਾਅਦ ਤੁਸੀਂ ਜੇ ਕਮਿਸ਼ਨ ਨੂੰ ਕੀਤਾ, ਅਸੀਂ ਇਹਨੂੰ ਨੋਟ ਕਰ ਲਿਆ, ਅਸੀਂ ਇਹਦੇ 'ਤੇ ਕੰਮ ਕਰਾਂਗੇ। ਠੀਕ ਹੈ, ਥੈਂਕ ਯੂ।